लगता है बापू जी कि इतने सिद्धू मूसेवाले लैके हर कोई चर्चावां विच वा कि सिद्धू मूसेवाले नूं इंसाफ मिलूगा नहीं मिलूगा कदों मिलूगा, साल होण ते आ चुका है ते अज सिद्धू मूसेवाले दी बरसी समागम भी आ चुका है। हां मिलूगा जी, जे सरकारां चाहुण चंगी नीति सरकार दी होवे तां फिर इंसाफ मिलूगा। पंजाब की सरकार के बारे में आप क्या कहना चाहते सर? जेलों में जैमर लगाने चाहिए ने, इन्हों कोई और इंटरव्यू आ रहे नहीं जेलों के सिद्धू मूसेवाले खालिस्तानी साबित करके लॉरेंस बिश्नोई हिंदू राष्ट्र का चंगा नेता बनाने फिरते हैं। कह सकते क्योंकि गवर्नमेंट तो कुछ कर नहीं रही, बाकी अगे दे ਭਾਵੇਂ ਚੱਕਾ ਜਾਮ ਕਲਪੂ ਲਾ ਦਿੰਦੇ, ਇੱਥੇ ਜਿਹਨੇ ਪਹੁੰਚਣਾ ਸੀਗਾ ਉਹਨੇ ਪਹੁੰਚਣਾ ਹੀ ਆ ਜੀ। ਉਹਨਾਂ ਦਾ ਤਾਂ ਮਤਲਬ ਹੀ ਨਹੀਂ ਜੀ, ਫੜੇ ਵੇ ਤਾਂ ਉਹਨਾਂ ਦੇ ਤਾਂ ਪਾਲੇ ਵੇ ਆ, ਫੜਨਾ ਤਾਂ ਆਇਆ ਨਾ ਜੇ ਕੋਈ ਭੱਜਿਆ ਹੋਵੇ। ਉਹ ਤਾਂ ਅੰਦਰ ਬੈਠ ਕੇ ਕਹਿ ਰਹੇ ਵੀ ਮੇਰੀ ਪਲੈਨਿੰਗ ਆ ਸਾਰੀ, ਮੈਂ ਕਰਵਾ ਰਿਹਾ ਕੁਛ। ਲੱਥੇ ਲਾਉਣ ਦੇ ਪੁੜਪੜੀ ਨੂੰ ਲਾ ਕੇ ਪਿਸਤੌਲ ਪੁੱਛਣ ਵੀ ਕਿੱਥੇ ਬੈਠਾ ਸੀਗਾ, ਕਿੱਥੇ ਕਿਹਨੇ ਕੀਤੀ ਐ ਇੰਟਰਵਿਊ। ਸਿਕਿਉਰਿਟੀ ਹਟਾ ਦੀ ਔਰ ਕਾਤਲੋਂ ਕੀ ਬੜਾ ਦੀ ਜਾਂਦੀ ਹੈ, ਇਹ ਤਾਂ ਹਮਾਰਾ ਦੇਸ਼ ਹੈ। देखिए अगर वो छोटा मोटा कोई कुछ रहता तो वो पकड़े जाता, सजा हो जाती, गरीब को सजा होती है ना, जिनके सरों पे फिर पॉलिटिशियंस का हाथ है तो उनको कहाँ से सजा होगी। तो इस समय पुलिस की सुरक्षा दिखा रहे हैं तुहानू कि किस तरीके दे नाल पुलिस जिहड़ी है वड्डी गिणती च तैनात होई हुई है, तो इस दे नाल ही जिहड़ा आम लोगों नू अंदर जद अंदर आ रहे हैं तो उन्होंने उपर जिहड़ा चंगे तरीके नाल कड़े तरीके नाल नज़र रखी जा रही है, चैकिंग्स कीतियां जा रही ने। तुसी गिणती देख सकते हो पुलिस की कि किस तरीके नाल एक नहीं दो नहीं बल्कि गेट्स जिहड़े ने काफ़ी ज़्यादा लगाए हुए हैं, हर एक दे मोहरे जिहड़ा पुलिस बैठी हुई है चैकिंग कर रही है, दो दो तीन तीन पुलिस जिहड़े ने पुलिसकर्मी जिहड़े ने चैकिंग करते हुए नज़र आ रहे हैं। सारी जिहड़ियां तस्वीरां ने सिद्धू मूसेवाले दे बरसी समागम दियां ने जिथे कि पूरे तरीके दे नाल पुलिस एक्शन मोड च नज़र आ रही है। दस दिए तुहानू कि पूरे पंजाब दे विच वैसे पुलिस दे वल्लों जिहड़ा है कड़े तरीके दे नाल पहरेदारी की जा रही है, लेकिन बरसी समागम दे विच किसी तरीके का माहौल खराब ना होवे, किसी तरीके की हुल्लड़बाजी ना की जाए, तो इस तों इलावा अंदर आने लगे जिहड़ा बहुत चंगे तरीके दे नाल चैकिंग की जा रही है। पुलिस की गड्डियां जिहड़ियां ने भर भर के पहुंचियां ने, उस तों इलावा नौजवान जिहड़े ने सिद्धू मूसेवाले दे फैंस जिहड़े ने परिवार जिहड़ा तो सारे जाने इतने देख सकते हैं कि पुज रहे हैं, लेकिन उन्होंने अंदर बढ़न तो पहला जो एक गेट अलग अलग लगाए हुए हैं, तो ही जो आप इतने बहुत सारे लोग मौजूद ने तो गलबात करांगे। सर इतने तुसी समागम के आए हो सिद्धू मूसेवाले दे की कहना चाहोगे? कहना तो की है बस ये दुख है ते दुख जाहर करना है। साल हो चला है ते की लगता है इंसाफ है कितने दिख रहा वा या मिलेगा? एक दो महीने रह गए मतलब वह एक साल पूरा हो जाना मौत न, उम्मीद ही है बस अपील करते कि फड़ लो उन्होंने सजा दिलवा दो, मेन बंदा जिन्हों मास्टर माइंड किया जा रहा विदेशों में बैठा होया भी विदेशों चो फड़न या ना फड़न तो गवर्नमेंट ही कर सकती है, अस तो बस अपील ही कर सकते हैं। अज सिद्धू मूसेवाले कुछ नहीं कह सकते बेचारे सिद्धू मूसेवाले काफ़ी पसंद कर पूरा सरदार बच्चा सी जी बच्चा सी गाने सुनते हाँ जी की लगता कदों इंसाफ मिलेगा सिद्धू सरकार पता वाहेगुरु पता है सिद्धू मूसेवाले के फैन हो? हाँ जी बहुत तगड़े गाने सुनते सी सुनते हैं जी तगड़े फैन हो तुम जी अज इत की है जिथे आए हैं बरसी है जी मूसेवाले की हाँ जी सिद्धू मूसेवाले मरे नूं इन्ना साल हो गया तो उन्होंने इंसाफ कदों मिलेगा की लगता इंसाफ शायद जल्दी मिलेगा हाँ जी साल हो चलना लगता है हाँ जी समागम के कले आए हो या यारा दोस्त ना जी चाचे नाल आए हैं भरा नाल आया वा की लगता सारे इतने इंसाफ मिलेगा सिद्धू मूसे हाँ जी बिल्कुल दबावे जी इंसाफ सारी जनता इंसाफ वास्ते आई हुई है असीं खड़े जी इंसाफ की वेट करिए सरकार वाल वेखी इन्हें भी की करते कि नहीं एक साल वांगू हुण जा रहा सरकार उम्मीद लग नहीं रही जी जिस हिसाब नाल जेलों के पिछों बैठ के जी उन्हां कोले फोन भी ऑपरेट हो रहे हैं जी सरकार नूं इस गल ते ध्यान नहीं देना चाहिए जेलों में जैमर लगाने चाहिए ने इन्हां नूं कोई और नहीं इंटरव्यू आ रहे नहीं जेलों के सिद्धू मूसेवाले खालिस्तानी साबित करके लॉरेंस बिश्नोई हिंदू राष्ट्र का चंगा नेता बनाने फिरते हैं जी जिस तरह
प्रताप सिंह राणा की उदाहरण ला लो, पर यह गलत गल नहीं जी, सरकार इस गल पर ध्यान नहीं लगता। अज सिद्धू मूसेवाले की बरसी समागम का ऐलान होया कि अज सिद्धू मूसेवाले की बरसी समागम है, लेकिन दूजे पासे अमृतपाल सिंह की रिहाई वास्ते भी जो पुलिस एक्शन मोड नज़र आ रही है। मैडम ये साजिश है सरकार की। किस तरीके की साजिश? साजिश नैट बंद कर देना। अमृतपाल किन्ने चिर का इत्थे है, कोई किस कारण उस उत्ते कार्रवाई हो रही है, कोई कारण बताओ सरकार बता दसे जी भी ये धारा लगिया ने जी इस कारण इस सारी पंजाब की पुलिस तो लगा दी। पर जिस दिन सिद्धू मूसेवाले का कतल होया उस दिन की पुलिस सुती पई सी। कहोगे कि हुण जिहड़ा अज ते समागम है लेकिन अज एक दिन पहला ही गिरफ्तारी जिहड़ी उहदी कीती जा रही सी या फिर कह रहे हां जी नैट बंद कर देना। असर की पवेगा सिद्धू मूसेवाले दी बरसी समागम जो दूर दूर तो आ रहे ने धारा 144 लागू कर देना। कोई कारण पहला अमृतपाल ते पहला भी कार्रवाई हो सकती सी, जै कोई उस उत्ते मामला दर्ज सी जा होर सी जी, अन्ने जाने हिरासत विच लते 78 जाने जी, क्यों कोई दसन ना जी सरकार। कोई कल परसों दी ला लो जी जिस दिन इंटरव्यू आई है वह कहते कहते पंजाब दी किसे जेल विचों नहीं आई। तुहानू की लगता है बापू जी कि इत्थे सिद्धू मूसेवाले लैके हर कोई चर्चावां विच वा कि सिद्धू मूसेवाले नूं इंसाफ मिलेगा नहीं मिलेगा कदों मिलेगा? साल होण ते आ चुका है ते अज सिद्धू मूसेवाले दी बरसी समागम भी आ चुका है। असीं यही कहने इंसाफ मिले, हाँ बस मिलेगा, हाँ जी हाँ मिलेगा जी, जे सरकारां चाहुण चंगी नीति सरकार दी होवे तां फिर इंसाफ मिलेगा। सिद्धू मूसेवाले की बरसी तो एक दिन पहला नैट बंद हो जाता वा तो हाले तक यह भी नहीं पता है चंगे तरीके नाल कि अज 12 बजे तक नैट चलना है कि रात दे 12 बजे तक नैट चलना है। ये भी सरकार दी सोच है जी, सरकारां दी सोच है। पूरे पंजाब दे विच इस टाइम आप कह सकते हैं कि छौणी वाला माहौल बनया होया है। पंजाब पुलिस हर एक चप्पे चप्पे ते तैनात की गई है ते अमृतपाल सिंह की गिरफ्तारी जिहड़ी है उहनूं लैके भी चर्चावां उठ रही ने। तो एक दिन पहला ही ये चीज़ हुई बरसी तो सरकार की कोई नीति है भी इकट्ठ ना हो जाए सिद्धू मूसेवाले दी बरसी। हाँ हाँ बरसी इकट्ठ ना हो जाए। इकट्ठ ना होने का कोई कारण हो सकता? हाँ भी कारण कोई उन्हें पता होना चाहिए जा, सरकार को पता होना चाहिए जी। सिद्धू मूसेवाले दे फैन हो? हाँ जी हाँ जी। टैटू बनवाए? हाँ जी हाँ जी। ते इस टाइम बरसी विच आए उन्हें प्यार कर दे? हाँ जी। की लगता है सिद्धू मूसेवाले नूं इंसाफ कदों मिलेगा? इंसाफ सरकारां तां बैठियां ने हाथ धोके जी, कुछ नहीं लगता कर दी लगता नहीं कुछ, भगवंत मान दे हाथां विच हैगा। ਇਹ ਤਾਂ ਲੋਕਾਂ ਨੂੰ ਸੜਕਾਂ ਦੇ ਤੇ ਉਤਰਨਾ ਪੈਣਾ ਫਿਰ ਇਨਸਾਫ ਮਿਲੂਗਾ। ਅੱਜ ਕੱਲ ਨੈਟ ਬੰਦ ਕਰ ਦਿੱਤੇ ਤੇ ਅੱਜ ਸਿੱਧੂ ਮੂਸੇਵਾਲੇ ਦੀ ਬਰਸੀ ਸੀ, ਕੀ ਕਹਿਣਾ ਚਾਹੁੰਦੇ? ਕਿ ਭਾਵੇਂ ਚੱਕਾ ਜਾਮ ਕਲਫੂ ਲਾ ਦਿੰਦੇ ਇੱਥੇ ਜਿਹਨੇ ਪਹੁੰਚਣਾ ਸੀਗਾ ਉਹਨੇ ਪਹੁੰਚਣਾ ਹੀ ਹੈ ਜੀ। ਹੁਣ ਵੀ ਪਹੁੰਚੀ ਹੈ ਜੀ ਲੋਕ, ਹੁਣ ਵੀ ਪਹੁੰਚੀ ਆ। ਜ਼ੋਰ ਤਾਂ ਬਹੁਤ ਲਾਇਆ ਉਹਨਾਂ ਨੇ ਪਰ ਜਿਹੜੇ ਪਿਆਰ ਕਰਦੇ ਆ ਬਾਈ ਨੂੰ ਉਹ ਐਂ ਹੀ ਆਉਂਦੇ ਰਹਿਣਗੇ ਜਿੰਨਾ ਚਿਰ ਨਹੀਂ ਇਨਸਾਫ ਮਿਲਦਾ। ਸੜਕਾਂ ਦੇ ਲੋੜ ਪਈ ਸੜਕਾਂ ਦੇ ਵੀ ਉਤਰਨਗੇ ਜੀ। ਸਿੱਧੂ ਮੂਸੇਵਾਲੇ ਦੀ ਮੌਤ ਹੋ ਗਈ, ਉਸ ਤੋਂ ਬਾਅਦ ਉਹਦਾ ਭੋਗ ਵੀ ਹੋ ਗਿਆ, ਲੋਕਾਂ ਨੇ ਧਰਨੇ ਲਗਾ ਲਏ, ਕੈਂਡਲ ਮਾਰਚਾਂ ਕੱਢ ਲਈਆਂ, ਅੱਜ ਬਰਸੀ ਵੀ ਹੋ ਗਈ, ਇਨਸਾਫ ਕਿੱਥੇ ਆ? ਇਨਸਾਫ ਹੀ ਤਾਂ ਹੈ ਨਹੀਂ, ਤਾਂ ਹੀ ਤਾਂ ਇੱਥੇ ਆਉਣਾ ਪਿਆ ਜੀ। ਜੇ ਇਨਸਾਫ ਮਿਲਦਾ ਉਹਨਾਂ ਨੂੰ ਜ਼ਰੂਰਤ ਨਹੀਂ ਸੀਗੀ ਪ੍ਰਸ਼ਾਸਨ ਨੂੰ ਆਪਾਂ ਪਰੇਸ਼ਾਨ ਕਰੀਏ। ਪ੍ਰਸ਼ਾਸਨ ਕੋਲ ਹੋਰ ਕੰਮ ਬਹੁਤ ਆ, ਸਰਕਾਰ ਕੋਲ ਹੋਰ ਮੁੱਦੇ ਬਹੁਤ ਆ ਗਏ, ਤਾਂ ਉਹ ਐਡੇ ਪਾਗਲ ਨਹੀਂ ਹੈਗੇ, ਪੜ੍ਹੇ ਲਿਖੇ ਉਹਦੀ ਫੈਮਿਲੀ ਵੀ ਪੜ੍ਹੀ ਲਿਖੀ ਆ, ਪਰ ਜਦੋਂ ਹੁਣ ਕੋਈ ਉਹਨਾਂ ਨੂੰ ਰਾਹ ਹੀ ਨਹੀਂ ਦੇਖ ਰਿਹਾ ਜੀ, ਇਨਸਾਫ ਦਾ ਕੋਈ ਰਸਤਾ ਹੀ ਨਹੀਂ ਦੇਖ ਰਿਹਾ, ਤਾਂ ਬੰਦਾ ਫਿਰ ਆਪਦਾ ਜੋ ਵੀ ਆ ਪ੍ਰਦਰਸ਼ਨ ਕਰੂਗਾ ਹੀ ਹੈ ਨਾ ਜੀ। ਗੈਂਗਸਟਰਾਂ ਨੂੰ ਕੀ ਲੱਗਦਾ ਕਦੋਂ ਜਿਹੜਾ ਮੇਨ ਗੈਂਗਸਟਰ ਜਿਹਨੂੰ ਮਾਸਟਰ ਮਾਈਂਡ ਕਿਹਾ ਜਾ ਰਿਹਾ ਕਦੋਂ ਫੜ ਹੋਊਗਾ ਜਾਂ ਫਿਰ ਉਹ ਕਦੀ ਹੋਊਗਾ? ਗੈਂਗਸਟਰ ਤਾਂ ਫੜਨ ਦਾ ਤਾਂ ਮਤਲਬ ਹੀ ਨਹੀਂ ਜੀ, ਫੜੇ ਵੇ ਤਾਂ ਉਹਨਾਂ ਦੇ ਤਾਂ ਪਾਲੇ ਵੇ ਆ, ਫੜਨ ਦਾ ਐਂ ਆ ਨਾ ਜੀ ਕੋਈ ਭੱਜਿਆ ਹੋਵੇ, ਉਹ ਤਾਂ ਅੰਦਰ ਬੈਠ ਕੇ ਕਹਿ ਰਹੇ ਵੀ ਮੇਰੀ ਪਲੈਨਿੰਗ ਆ ਸਾਰੀ, ਮੈਂ ਕਰਵਾ ਰਿਹਾ ਕੁਛ ਵੀ, ਮੈਨੂੰ ਤੁਸੀਂ ਕੁਛ ਕਰਕੇ ਦਿਖਾਓ। ਉਹ ਤਾਂ ਚੈਲੰਜ ਦੇ ਰਿਹਾ ਜੀ ਸਰਕਾਰ ਨੂੰ, ਫੜਨ ਦਾ ਮਤਲਬ ਤਾਂ ਇਹ ਹੈ ਨਾ ਵੀ ਜੇ ਕੋਈ ਭੱਜਿਆ ਹੋਵੇ, ਭੱਜਿਆ ਤਾਂ ਹੈ ਹੀ ਨਹੀਂ, ਉਹ ਤਾਂ ਅੰਦਰੋਂ ਕੰਮ ਹੋ ਰਿਹਾ ਜੀ ਸਾਰਾ, ਉਹ ਤਾਂ ਮੰਨ ਕੇ ਚਲੋ ਰਬੋਟ ਜਿਹੜਾ ਇਹਦਾ, ਮੰਨ ਕੇ ਚਲੋ ਮਸ਼ੀਨਰੀ ਦੇ ਨਾਲ ਇਹਦਾ ਕਤਲ ਕਰਵਾਇਆ, ਮਾਸਟਰ ਮਾਈਂਡ ਤਾਂ ਅੰਦਰ ਹੀ ਬੈਠਾ ਹੈਗਾ। ਯਾਨੀ ਕਿ ਅੰਦਰ ਤੁਸੀਂ ਕਹਿ ਰਹੇ ਹੋ ਕਿ ਸਰਕਾਰਾਂ ਦੇ ਕੋਲ ਬੈਠੇ ਹੀ ਕਰ ਰਹੇ? ਦੇਖੋ ਜੀ ਤੁਸੀਂ ਵੀ ਮੀਡੀਆ ਵਾਲੇ ਆ, ਤੁਸੀਂ ਕਿਹੜਾ ਇੰਟਰਵਿਊ ਦੇਖੀ ਨਹੀਂ ਹੋਣੀ ਜਿਹੜੀ ਵਾਇਰਲ ਹੋ ਰਹੀ ਹੈ ਇੰਨੇ ਦਿਨਾਂ ਤੋਂ? ਲਾਰੈਂਸ ਬਿਸ਼ਨੋਈ ਦੀ ਗੱਲ ਕਰ ਰਹੇ ਹਾਂ ਕਿ ਲਾਰੈਂਸ ਬਿਸ਼ਨੋਈ ਦੇ ਦੋ ਇੰਟਰਵਿਊ ਆ ਗਏ, ਕਿੱਥੋਂ ਹੋਏ? ਦੋ ਇੰਟਰਵਿਊ ਆਏ ਜੀ, ਇੱਕ ਦੇ ਵਿੱਚ ਉਹਦੀ ਕਟਿੰਗ ਹੋਈ ਵੀ ਆ, ਇੱਕ ਦੇ ਵਿੱਚ ਵਾਲ ਵਧੇ ਹੋਏ ਆ, ਤਾਂ ਉਹ ਇੰਨਾ ਤਾਂ ਪਤਾ ਹੈਗਾ ਵੀ 3-4 ਮਹੀਨਿਆਂ ਦਾ ਅੱਗੇ ਪਿੱਛੇ ਦੀ ਹੈਗੀ ਆ ਉਹ, ਤਾਂ ਫਿਰ ਇੱਕ ਸਰਕਾਰ ਤਾਂ ਇਹ ਕਹਿ ਰਹੀ ਹੈ ਜੀ ਪੰਜਾਬ ਦੀ ਹੈ ਹੀ ਨਹੀਂ ਉਹ ਇੰਟਰਵਿਊ ਸਰਕਾਰ, ਫਿਰ ਇਹੀ ਤਾਂ ਮੁੱਦਾ ਨਾ ਵੀ ਹੈ ਕਿੱਥੋਂ ਦੀ ਆ? ਉਹ ਮੈਡਮ ਭੱਜ ਗਿਆ, ਉਹ ਭੱਜ ਗਿਆ, ਲਾਰੈਂਸ ਭੱਜਿਆ ਹੋਇਆ ਜਾਂ ਉਹ ਸਾਈਡ 'ਤੇ ਬਹਿ ਕੇ ਕਹੀ ਜਾਂਦਾ ਵੀ ਮੇਰੀ ਇੰਟਰਵਿਊ ਨਹੀਂ ਕੀਤੀ ਵੀ, ਜਿਨ੍ਹਾਂ ਨੇ ਇੰਟਰਵਿਊ ਕੀਤੀ ਆ ਜੇਲ੍ਹ 'ਚੋਂ ਹੀ ਕੀਤੀ ਆ ਕਿਸੇ 'ਚੋਂ, ਉਹਦੇ ਘੋਟਾ ਚਾੜਨ, ਉਹਦੇ ਲੱਥੇ ਲਾਉਣ, ਉਹਦੇ ਪੁੜਪੜੀ ਨੂੰ ਲਾ ਕੇ ਪਿਸਤੌਲ ਪੁੱਛਣ ਵੀ ਕਿੱਥੇ ਬੈਠਾ ਸੀਗਾ, ਕਿੱਥੇ ਕਿਹਨੇ ਕੀਤੀ ਆ ਇੰਟਰਵਿਊ, ਕਿਵੇਂ ਹੋਈ ਆ, ਕਿਹੜੇ ਸਿਸਟਮ ਨਾਲ ਹੋਈ ਆ? ਵਿੱਚ ਨਾ ਮੂਤੇ ਤਾਂ ਤਾਂ ਦੇਖਿਓ, ਉੱਥੋਂ ਮੰਗਾਉਣਾ ਯੂਪੀ 'ਚੋਂ ਰੱਸਾ ਜਿਹੜਾ ਕਹਿੰਦੇ ਆ ਫਾਂਸੀ ਵਾਲਾ, ਧੜਕੇ ਨੂੰ ਹੀ ਮੂਤਦਾ ਫਿਰੂਗਾ, ਉਹ ਦੱਸੂਗਾ ਵੀ ਹਾਂ ਵੀ ਮੈਂ ਵੀਡੀਓ ਜਾਂ ਫਿਰ ਲੋਕਾਂ ਨੂੰ ਦੇ ਦੇਣਾ ਮੁਰਦਾ, ਜੇ ਸਰਕਾਰ ਦੇ ਬਸ ਦੀ ਗੱਲ ਨਹੀਂ ਨਾ
मैं भगवंत मान मुख्यमंत्री कह रहा अभी बदला लियावे देखो कल कि मुद्दा इन्होंने जान के अमृतपाल 15 दिन पहला उन्हें थाने ते हमला किया उद्योग फड़िया नहीं गया कहा जा रहा है कि गिरफ्तारी हो चुकी है नहीं वो कह रहे हैं कितने कह रहे हैं गिरफ्तार कर लिया कितने कह रहे नहीं कर रहे जो जो भी है हो चुकी है चाहे पेंडिंग आ मतलब ये अभी उन्होंने गिरफ्तारी 18 तरीक ने क्यों इशू करी प्रॉब्लम तो यह है ना उन्होंने पता सी भी 19 तरीक को अमृतपाल इतने भी आ सकता मेन इशू तो यही सगा और दूजे नंबर से जोड़ा मान के चलो लॉरेंस का जोड़ा बयान आया गा उन्होंने अपने एंकर ने पूछा भी थोड़े को फोन कितों आ जाता नेट भी कितों आता क्या जाता कि जेल जैमर लगे हुए हैं वही तो गल आ ना जी इशू तो यही आ सवाल तो यही खड़े आ भी फिर की कह सकते हैं मतलब लॉरेंस बाहर आ जेल दे विच नहीं है कि सवाल तो यही खड़े हो रहे हैं जे जेल दे विच आ फिर वो कोले फोन किवें पहुँच गया जे फोन कंध उत्तों दे सैटता तो वो सिक्योरिटी क्यों नहीं हैगी जी लॉरेंस दे मोहरे जी कदों डिगदा जाके पुलिस वाले के पैरों कदों डिगदा गा जिहड़ी उत्थे सिक्योरिटी लगी हुई आ जां फिर ये कहण भी उहदे कोले तां उहदा जेल दे विच नहीं हैगा जे जेल दे विच आ तां फिर उहदे कोले सिक्योरिटी क्यों नहीं हैगी एडा तगड़ा किवें क्रिमिनल आ हो मन के चलो आ कोठे दे उत्तों दी कोई सिखां वाली डब्बी भी सट दे तां वी आपां नूं पता लगदा गा तो एडा वड्डा फोन एंड्रॉयड फोन चलाया जाता वीडियो कॉलिंग वाला विद नैट वाला तो सरकार नू मतलब जां उत्थे जिहड़े मुलाजम आ गए उन्हां दी मिली भुगत जां मतलब वो जाण बुझ के अपने फोन पर गल करवा रहे तो ये मुद्दे तो यही है ना जी आप सरकार नू भी तो यही चीज़ पुछ रहे वो माँ प्यो भी यही चीज़ पुछ रहे ਉਹੀ ਚੀਜ਼ ਆ ਗਈ ਫਿਰ ਸਭ ਕੁਝ ਹੋ ਰਿਹਾ ਮਾਰਚਾਂ ਕੱਢ ਹੋ ਗਈਆਂ ਕੈਂਡਲ ਮਾਰਚਾਂ ਧਰਨੇ ਵੀ ਲੱਗ ਗਏ ਆ ਨੌਜਵਾਨ ਇਕੱਠੇ ਹੋ ਗਏ ਆ ਸਰਕਾਰਾਂ ਦੇ ਖਿਲਾਫ ਗੱਲਾਂ ਹੋ ਰਹੀਆਂ ਵਾ ਗੈਂਗਸਟਰਾਂ ਦੇ ਉੱਤੇ ਜਿਹੜਾ ਇਹ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਹੁਣ ਸਾਲ ਹੋਣ ਤੇ ਆ ਗਿਆ ਵਾ ਜੇਕਰ ਹੱਲੇ ਵੀ ਨਹੀਂ ਮਿਲਦਾ ਇਨਸਾਫ ਜੇਕਰ ਉਸ ਤੋਂ ਬਾਅਦ ਕੀ ਕਰਨਾ ਚਾਹੀਦਾ ਨਹੀਂ ਦੇਖੋ ਜੀ ਪਰਿਵਾਰ ਨੂੰ ਤੇ ਫੈਨਸ ਨੂੰ ਇਹ ਤਾਂ ਜੀ ਦੇਖੋ ਗੱਲ ਤਾਂ ਇਹ ਆ ਵੀ ਜਿਹੜੇ ਸਿੱਧੂ ਦੇ ਬੇਬੇ ਬਾਪੂ ਆ ਉਹ ਬਹੁਤ ਨਰਮ ਦਿਲ ਬੰਦੇ ਆ ਉਹ ਉਹਨਾਂ ਨੂੰ ਆਏ ਆ ਵੀ ਕਿਸੇ ਦੇ ਬੱਚਿਆਂ ਦਾ ਵੀ ਨਾ ਨੁਕਸਾਨ ਹੋਵੇ ਜਦੋਂ ਧਰਨੇ ਲੱਗਣਗੇ ਪਤਾ ਲਾਠੀ ਚਾਰਜ ਵੀ ਹੋਊਗਾ ਕਿਸੇ ਦੇ ਬੱਚੇ ਦਾ ਨੁਕਸਾਨ ਨਾ ਹੋਵੇ ਪਰ ਉਹਨਾਂ ਨੂੰ ਪਤਾ ਵੀ ਸਿੱਧੂ ਨੂੰ ਪਿਆਰ ਵੀ ਬਹੁਤ ਕਰਦੇ ਸੀਗੇ ਲੋਕ ਇਹ ਚੀਜ਼ ਦਾ ਉਹਨਾਂ ਨੂੰ ਪਤਾ ਉਹਨਾਂ ਨੇ ਮਤਲਬ ਲਾਉਣ ਵਾਸਤੇ ਹਜੇ ਧਰਨਾ ਕਿਸੇ ਨੂੰ ਕਿਹਾ ਹੀ ਨਹੀਂ ਜਾਂ ਕੋਈ ਇਨਸਾਫ ਲੈਣ ਵਾਸਤੇ ਉਹਨਾਂ ਨੇ ਕਿਸੇ ਦੀ ਹਜੇ ਹੈਲਪ ਵਿਧਾਨ ਸਭਾ ਦੇ ਬਾਹਰ ਧਰਨਾ ਲਗਾਇਆ ਗਿਆ ਸੀ ਲੇਕਿਨ ਢਾਲੀਵਾਲ ਸਾਹਿਬ ਪਹੁੰਚੇ ਸੀ ਉੱਥੇ ਤੇ ਕਹਿਤਾ ਸੀ ਉਹੀ ਉਹਨਾਂ ਦੀ ਡੀਲਿੰਗ ਦੇਖੋ ਵਿਚਾਰਿਆਂ ਦੀ ਇੱਕ ਮੰਤਰੀ ਆ ਕੇ ਉੱਥੇ ਆ ਕੇ ਕਹਿ ਦਿੰਦਾ ਮਾੜਾ ਜਿਹਾ ਵੀ ਅਸੀਂ ਤੁਹਾਨੂੰ 20 ਤਰੀਕ ਨੂੰ ਮਿਲਾਂਗੇ ਬੇਬੇ ਕੱਲ ਦਾ ਸਮਾਂ ਹੈ ਹਾਂ ਉਹਨਾਂ ਨੇ ਉਹਦੀ ਉੱਠ ਖੜੇ ਵਿਚਾਰੇ ਉਹਨਾਂ ਨੇ ਕੋਈ ਮਤਲਬ ਪਬਲਿਕ ਇਸ਼ੂ ਨਹੀਂ ਕਰਿਆ ਵੀ ਜਾਂ ਅਸੀਂ ਮੈਂ ਬੰਦੇ ਬੁਲਾਉਂਦੇ ਹਾਂ ਅਸੀਂ ਹੋਰ ਅਸੀਂ ਨਹੀਂ ਉੱਠਦੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ 20 ਤਰੀਕ ਨੂੰ ਹੁਣ ਉਹਨਾਂ ਨੂੰ ਪਤਾ ਸੀ 20 ਤਰੀਕ ਨੂੰ ਸਾਡੇ ਕੋਲ ਕੋਈ ਜਵਾਬ ਹੈ ਨਹੀਂ ਤਾਂ ਅਮਰਤਪਾਲ ਦੀ ਜਿਹੜੀ ਮੰਨ ਕੇ ਚਲੋ ਅਰੈਸਟ ਪਾਤੀ ਉਹਨਾਂ ਨੇ ਠੀਕ ਆ ਫੜਿਆ ਗਿਆ ਨਹੀਂ ਫੜਿਆ ਗਿਆ ਇਹ ਹਜੇ ਤਾਂ ਮਤਲਬ ਸਸਪੈਂਸ ਹੀ ਹੈ ਤਾਂ ਦੂਜੇ ਨੰਬਰ ਦੇ ਵੀ ਉਹਨਾਂ ਨੂੰ 18 ਤਰੀਕ ਨੂੰ ਹੀ ਕਿਉਂ ਯਾਦ ਆਇਆ ਠੀਕ ਆ ਉਹ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਦੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੀ ਪਲੈਨਿੰਗ ਕੀਤੀ ਜਾ ਰਹੀ ਹੈ ਪਲੈਨਿੰਗ ਨਹੀਂ ਜੀ ਇਹ ਤਾਂ ਸ਼ਰੇਆਮ ਮੰਨ ਕੇ ਚਲੋ ਧੱਕੇ ਸ਼ਾਹੀ ਆ ਪਲੈਨਿੰਗ ਤਾਂ ਇਹ ਹੁੰਦੀ ਆ ਵੀ ਪਲਾਨ ਦੇ ਤਹਿਤ ਹਰ ਇੱਕ ਕੰਮ ਹੋਵੇ ਉਹ ਤਾਂ ਸ਼ਰੇਆਮ ਹੀ ਕਹਿ ਰਹੇ ਉਹਨਾਂ ਨੂੰ ਹੁਣ ਕਿਹੜਾ ਦੇਖੋ ਜੀ ਇਹ ਪਹਿਲਾਂ ਚੀਜ਼ਾਂ ਚੱਲਦੀਆਂ ਸੀਗੀਆਂ ਸੋਸ਼ਲ ਮੀਡੀਆ ਹੈ ਨਹੀਂ ਸੀ ਲੋਕ ਐਜੂਕੇਟਡ ਹੈ ਨਹੀਂ ਸੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਜੀ ਆਪਦੇ ਕੰਮਾਂ 'ਚ ਅਲਝਾ ਹੀ ਰੱਖਦੀ ਸੀ ਸਰਕਾਰ ਲੋਕਾਂ ਨੂੰ ਪਰ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਹੁਣ ਤੁਸੀਂ ਦੇਖੋ ਅਮਰਤਪਾਲ ਦੀ ਅਰੈਸਟ ਦੇ ਨਾਲ ਨੈੱਟ ਦਾ ਕੀ ਕੰਮ ਆ ਨੈੱਟ ਪਤਾ ਇੱਥੇ ਲਾਈਵ ਚੱਲਣਾ ਦੁਨੀਆ ਦੇਖੂਗੀ ਵੀ ਕਿੰਨੀ ਦੁਨੀਆ ਪਹੁੰਚੀ ਵੀ ਆ ਠੀਕ ਆ ਹੁਣ ਕਿੰਨੇ ਜ਼ਿਲ੍ਹਿਆਂ ਦੇ ਵਿੱਚ 144 ਲਾਤੀ ਠੀਕ ਆ ਜੀ ਤਾਂ ਉਹ ਲੋਕ ਅੱਜ ਇੱਥੇ ਥੋੜ੍ਹੀ ਆਏ ਹੈਗੇ ਤਾਂ ਫਿਰ ਵੀ ਉਹ ਆਏ ਵੀ ਨਹੀਂ ਤਾਂ ਇਕੱਠ ਫਿਰ ਵੀ ਦੇਖੋ ਤੁਸੀਂ ਕਿੰਨਾ ਸਾਡੇ ਵੀ ਹੁਣ ਘਰਾਂ 'ਚ ਫੋਨ ਆਈ ਜਾਂਦੇ ਤੁਸੀਂ ਕਿੱਥੇ ਆ ਵਾਰ ਵਾਰ ਫੋਨ ਕਰ ਰਹੇ ਆ ਉਹਨਾਂ ਨੂੰ ਵੀ ਪਤਾ ਵੀ ਕੋਈ ਘਟਨਾ ਨਾ ਹੋ ਜੇ ਠੀਕ ਆ ਸਰਕਾਰ ਦੀ ਪਲਾਨ ਦਾ ਤਾਂ ਪਤਾ ਲੱਗ ਹੀ ਜਾਂਦਾ ਹਰ ਇੱਕ ਬੰਦੇ ਨੂੰ ਬੱਚੇ ਬੱਚੇ ਨੂੰ ਪਤਾ ਉਹ ਪਹਿਲਾਂ ਗੱਲਾਂ ਸੀਗੀਆਂ ਵੀ ਸਰਕਾਰ ਦੀ ਰਾਜਨੀਤੀ ਚੱਲ ਜਾਂਦੀ ਸੀਗੀ ਹੁਣ ਉਹਨਾਂ ਨੂੰ ਪਤਾ ਸੀਗਾ ਵੀ ਸਾਡੇ ਕੋਲ 20 ਤਰੀਕ ਨੂੰ ਕੋਈ ਜਵਾਬ ਨਹੀਂ ਹੈਗਾ ਇਨਸਾਫ ਅਸੀਂ ਅਜੇ ਦੇ ਕੀ ਲੱਗਦਾ ਕੱਲ ਕੀ ਲੱਗਦਾ ਕਿ ਕੱਲ ਹੋ ਸਕਦਾ ਹੈ ਕੁਝ ਜੇ ਸਰਕਾਰ ਭਗਵੰਤ ਮਾਨ ਸਾਹਿਬ ਮਿਲਣਗੇ ਸੀਐਮ ਬੀਜੀ ਆ ਹਜੇ ਅਮਰਤਪਾਲ ਫੜਿਆ ਨਹੀਂ ਗਿਆ ਹੋ ਸਕਦਾ ਮੇਰੇ ਦਿਮਾਗ 'ਚ ਤਾਂ ਇਹ ਵੀ ਫੜਿਆ ਗਿਆ ਹੋਵੇ ਹੋ ਸਕਦਾ ਸਸਪੈਂਸ ਜਾਣ ਕੇ ਰੱਖਿਆ ਹੋਵੇ ਵੀ ਲੋਕ ਚੱਕਾ ਜਾਮ ਕਰਨਗੇ ਨੈੱਟ ਬੰਦ ਕਰਿਆ ਵਾ ਵੀ ਜੇ ਇਹਨਾਂ ਨੂੰ ਕਹਿਤਾ ਵੀ ਲੋਕ ਤੋੜ ਫੋੜ ਕਰਨਗੇ ਜਿਹੜੇ ਵੀ ਸਮਰਥਕ ਹੈਗੇ ਹੈਗੇ ਤਾਂ ਮਤਲਬ ਸਰਕਾਰ ਨੂੰ ਚਾਰੇ ਪਾਸੇ ਹੁਣ ਫਸੀ ਵੀ ਆ ਹੁਣ ਇਹਨਾਂ ਨੂੰ ਪਤਾ ਵੀ ਕੱਲ੍ਹ ਨੂੰ ਬਾਪੂ ਨੂੰ ਮਿਲਣਾ ਸੀਗਾ ਵੀ 20 ਤਰੀਕ ਦਾ ਕਰਾਰ ਦਿੱਤਾ ਵਾ 20 ਦਾ ਜਾਂ 21 ਦਾ 20 ਦਾ ਕੋਈ ਅੱਗੇ ਜਵਾਬ ਨਹੀਂ ਹੈਗਾ ਜੀ ਜਵਾਬ ਨਹੀਂ ਹੈਗਾ ਪ੍ਰੋਬਲਮ ਇਹੀ ਆ ਰਹੀ ਹੈ ਵਾਰ ਵਾਰ ਉਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੈਗਾ ਉਹ ਨਵਾਂ ਤੋਂ ਨਵਾਂ ਇਸ਼ੂ ਕੋਈ ਕਿਤੇ ਕੋਈ ਬਣਾ ਦਿੰਦੇ ਕਿਤੇ ਕੋਈ ਇਹ ਜਿਹੜੀਆਂ ਵੀਡੀਓ ਵੀਡੀਓ ਲੀਕ ਹੋਈਆਂ ਲੋਕਾਂ ਨੂੰ ਉਲਝਾਇਆ ਇਹ ਲਾਰੈਂਸ ਬਿਸਨੋਈ ਦੀ ਮੰਨ ਕੇ ਚੱਲੋ ਵੀ ਜਿਹੜੀ ਇੱਕ ਉਹਨਾਂ 'ਚ ਕੋਈ ਵੀ ਹੋਵੇ ਉਹਨਾਂ 'ਚ ਇੱਕ ਇੰਟਰਵਿਊ ਆ ਜਿਹੜੀ ਉਹ 3 ਮਹੀਨੇ ਘੱਟ ਤੋਂ ਘੱਟ ਪੁਰਾਣੀ ਹੈਗੀ ਆ ਘੱਟ ਤੋਂ ਘੱਟ 3 ਮਹੀਨੇ ਪੁਰਾਣੀ ਤਾਂ ਹੋਊਗੀ ਤਾਂ ਉਹ 3 ਮਹੀਨੇ ਪਹਿਲਾਂ ਕਦੋਂ ਨਹੀਂ ਲੀਕ ਹੋਈ ਉਹ 17, 18, 15 ਨੂੰ ਹੀ ਕਿਉਂ ਲੀਕ ਹੋਈ
ਸਰਕਾਰ ਕੀ ਕਹਿਣਾ ਚਾਹੁੰਗੀ ਕਿ ਸਰਕਾਰ ਕੰਮ ਕਰ ਰਹੀ ਹੈ ਸਿੱਧੂ ਮੂਸੇਵਾਲੇ ਦੇ ਕਤਲ ਤੇ ਨੇ ਭਾਈ ਮਿਲੀ ਭੁਗਤਾ ਜੀ ਕਿਹੜੀ ਸਰਕਾਰ ਤੋਂ ਮੰਗ ਕਰਦੇ ਭਗਵੰਤ ਮਾਨ ਤੋਂ ਜਿਹੜਾ ਆਪ ਭਗਵੰਤ ਮਾਨ ਤੋਂ ਮੰਗ ਕਰਦੇ ਤੁਸੀਂ ਜਿਹੜੇ ਨੂੰ ਚੀਜ਼ ਬਾਰੇ ਰਾਜਨੀਤੀ ਬਾਰੇ ਪਤਾ ਹੀ ਨਹੀਂਗਾ ਪਰ ਪੰਜਾਬ ਦੇ ਲੋਕ ਤਾਂ ਚਾਹੁੰਦੇ ਸੀ ਪੰਜਾਬ 'ਚ ਵੱਡਾ ਬਦਲਾਵ ਆਵੇ ਤਾਂ ਸਰਕਾਰ ਬਦਲਦੀ ਕਾਨੇ ਬਦਲਾਵ ਮੰਗਿਆ ਸੀ ਉਹ ਤੋਂ ਇਹ ਬਦਲਾਵ ਨਹੀਂ ਮੰਗਿਆ ਸੀ ਕਿ ਤੂੰ ਸੜਕਾਂ ਦੇ ਉੱਤੇ ਕਤਲੇਆਮ ਕਰਵਾ ਅਸੀਂ ਇਹ ਨਹੀਂ ਮੰਗਿਆ ਸੀਗਾ ਹੁਣ ਜਿਹੜੀ ਸਰਕਾਰ ਤੁਸੀਂ ਉਹ ਤੋਂ ਮੰਗ ਕਰਦੇ ਜਿਹੜੀ ਲੋਰਸ ਬਿਸ਼ਨੋਈ ਨੂੰ ਖੁਦ ਉਹ ਕਾਮਯਾਬ ਕਰ ਰਹੀ ਹੈ ਹੁਣ ਇੱਥੇ ਲੋਰਸ ਬਿਸ਼ਨੋਈ ਕਿਵੇਂ ਕਾਮਯਾਬ ਕਰਦੀ ਹੈ ਸਰਕਾਰ ਜੀ ਤੁਹਾਡੇ ਸਾਹਮਣੇ ਤੁਸੀਂ ਕਿਹੜਾ ਜਾਣ ਹਿੰਦੂ ਰਾਸ਼ਟਰਵਾਦੀ ਬਣਾ ਰਹੀ ਹੈ ਜੇਲ੍ਹ 'ਚ ਬੈਠੇ ਨੂੰ ਪਹਿਲਾਂ ਉਹ ਖਾਲ ਸੰਤ ਭਿੰਡਰਾਂਵਾਲ ਦੀ ਫੋਟੋ ਟੀ ਸ਼ਰਟ ਪਾ ਕੇ ਆਉਂਦਾ ਸੀ ਹੁਣ ਉਹਨੂੰ ਹਿੰਦੂ ਰਾਸ਼ਟਰਵਾਦੀ ਬਣਾ ਕੇ ਘੱਟ ਗਿਣਤੀਆਂ ਦੇ ਖਿਲਾਫ ਬਿਆਨ ਦਵਾਏ ਜਾ ਰਹੇ ਹੈ ਸਲਮਾਨ ਖਾਨ ਦੇ ਉੱਤੇ ਬਿਆਨ ਦਵਾਏ ਜਾ ਰਹੇ ਹੈ ਅੰਮ੍ਰਿਤਪਾਲ ਦੇ ਉੱਪਰ ਬਿਆਨ ਦਵਾਏ ਜਾ ਰਹੇ ਹੈ ਸਰਕਾਰ ਇੱਕ ਦਿਨ ਪਹਿਲਾਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਨੈੱਟ ਬੰਦ ਕਰ ਦਿੰਦੀ ਹੈ ਵੀ ਇੱਥੇ ਨਾ ਇਕੱਠ ਹੋਵੇ ਪਰ ਇਕੱਠ ਫਿਰ ਵੀ ਮਤਲਬ ਜਿੰਨੇ ਅਮੀਰ ਸਿੰਘ ਤੋਂ ਜ਼ਿਆਦਾ ਹੋ ਰਿਹਾ ਹੈਗਾ ਇਨਸਾਫ਼ ਤੱਕ ਦਿਨ ਸਰਕਾਰ ਨੂੰ ਦੇਣੇ ਪਊਗਾ ਸਰਕਾਰ ਚਾਹੇ ਕਿੱਥੇ ਭੱਜ ਲਏ ਭਗਵੰਤ ਮਾਨ ਦੀ ਕਿਰਕਰੀ ਹੋਈ ਹੈ ਇਸ ਗੱਲ 'ਚ ਜਿਹੜੀ ਇੰਟਰਵਿਊ ਦਿੱਤੀ ਹੈ ਉਹਨੇ ਲਾਲਸ਼ ਬਿਸ਼ਨੋਈ ਨੇ ਸਰਕਾਰ ਕਸੂਤੀ ਫਸੀ ਹੋਈ ਹੈ ਸਰਕਾਰ ਇਹ ਜਾਣ ਬੁੱਝ ਕੇ ਹੁਣ ਧੱਕੇਸ਼ਾਹੀ ਕਰਨ ਲੱਗ ਰਹੀ ਹੈ ਕੀ ਲੱਗਦਾ ਕੱਲ੍ਹ ਜਵਾਬ ਮਿਲ ਜੂਗਾ ਸੀਐਮ ਮਾਨ ਨੂੰ ਮਿਲਣ ਜਾਣਾ ਹੈ ਮਾਂ ਪਿਓ ਨੇ ਜਵਾਬ ਮਿਲਦਾ ਜੀ ਨਹੀਂ ਮਿਲਦਾ ਕਿਉਂਕਿ ਇਹ ਮੈਡਮ ਜਿਹੜੇ ਅਸੀਂ ਹੈ ਨਾ ਜੀ ਖੁਦ ਅਸੀਂ ਆਪ ਲੰਡੂ ਹੋ ਗਿਆ ਮੈਡਮ ਸਰਕਾਰ ਨਹੀਂ ਲੰਡੂਗੀ ਆਹ ਜਿਹੜੀ ਲੋਕ ਇੱਥੇ ਫਿਰਦੇ ਆ ਲੰਡੂ ਦੁਨੀਆ ਅਤੇ ਦੋਗਲੇ ਕਰਤਾਰ ਹੋ ਗਏ ਆਏ ਆ ਉਹ ਮਾਂ ਨੂੰ ਪੁੱਛ ਕੇ ਵੇਖੋ ਜਿਹੜੀ ਆਪ ਅੱਖਾਂ ਪੂੰਝਦੀ ਆ ਰੋਕੇ ਅਸੀਂ ਨਹੀਂ ਪੂੰਝਦੇ ਗੇ ਆਹ ਜਿਹੜੇ ਲੋਕ ਵਿਖਾਵਾ ਕਰਦੇ ਫਿਰਦੇ ਨਾ ਲੋਕ ਇਹਨਾਂ ਨਾਲ ਇਹਨਾਂ ਨੂੰ ਮੈਂ ਹੱਥ ਜੋੜਦਾ ਹੈ ਵੀ ਕੰਜਰ ਤੋਂ ਨਾ ਲੋਕ ਵਿਖਾਵਾ ਕਰੋ ਆਹ ਬਲਕਾਰ ਨਿਖੀਲਾ ਆਪਦੇ ਆਪ ਨੂੰ ਤਾਂ ਭਰਾ ਘਵਾਉਂਦਾ ਸਿੱਧੂ ਦਾ ਇਸ ਟਾਈਮ ਮੈਂ ਬੰਦੇ ਨੂੰ ਜਮ੍ਹਾਂ ਜ਼ੀਰੋ ਐਂਗਲ ਦੇ ਵਿੱਚ ਖੜਾ ਕਰਦਾ ਸਭ ਤੋਂ ਬੇਕਾਰ ਬੰਦਾ ਉਹ ਕੀ ਕਹਿਣਾ ਚਾਹੋਗੇ ਕਿ ਸਿੱਧੂ ਮੂਸੇਵਾਲੇ ਦੇ ਨਾਂ ਤੇ ਲੋਕੀ ਕਿਤੇ ਨਾ ਕਿਤੇ ਨੇਮ ਫੇਮ ਲੈ ਰਹੇ ਆ ਮੈਡਮ ਰੋਟੀ ਸੇਕ ਨਹੀਂ ਰੋਟੀ ਲੱਗ ਰਹੀ ਆ ਸਾਡੀ ਰੋਟੀ ਭੱਕ ਰਹੀ ਉਹਦੇ ਤੋਂ ਉਹ ਮਾਂ ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ ਹੈਗਾ ਅਤੇ ਅੱਜ ਵੀ ਰੋਟੀਆਂ ਸਿੱਕੀ ਜਾਂਦੇ ਕੋਈ ਫਾਇਦਾ ਨਹੀਂਗਾ ਮੈਂ ਹੱਥ ਜੋੜਦਾਗਾ ਤੁਹਾਡੇ ਮੀਡੀਆ ਅੱਗੇ ਵੀ ਕਿ ਮੈਡਮ ਪਲੀਜ਼ ਰੋਟੀਆਂ ਸਿੱਕਣਗਾ ਬੰਦ ਕਰ ਦਿਓ ਸਾਰੇ ਭਰਾ ਲੇਕਿਨ ਇੱਕ ਤਰੀਕੇ ਖਾਤਰ ਇੱਕ ਪਿਓ ਦੀ ਖਾਤਰ ਇਨਸਾਫ਼ ਦਵਾ ਦਿਓ ਇਹਨਾਂ ਦਾ ਕੀ ਕਸੂਰ ਆ ਹੁਣ ਕੱਲ੍ਹ ਅੰਮ੍ਰਿਤਪਾਲ ਦੀ ਰਿਹਾਈ ਨੂੰ ਗ੍ਰਿਫਤਾਰੀ ਨੂੰ ਲੈ ਕੇ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਕਿ ਉਹਦੀ ਗ੍ਰਿਫਤਾਰੀ ਹੋ ਗਈ ਨੈੱਟ ਵੀ ਬੰਦ ਕਰ ਦਿੱਤਾ ਗਿਆ ਤਾਂ ਇਹਦਾ ਸਰਕਾਰ ਦੇ ਨਾਲ ਤੁਸੀਂ ਕੀ ਕਨੈਕਸ਼ਨ ਦੇਖਦੇ ਮੈਡਮ ਇਹ ਤਾਂ ਹੁਣ ਅੰਮ੍ਰਿਤਪਾਲ ਦਾ ਤਾਂ ਅੱਗੇ ਵੀ ਚੱਲੀ ਜਾਂਦਾ ਜੀ ਅੱਗੇ ਨਹੀਂ ਨੈੱਟ ਬੰਦ ਕੀਤਾ ਹੈਗਾ ਪਹਿਲਾਂ ਕਿਉਂ ਨਹੀਂ ਹੋਇਆ ਹੈਗਾ ਅਸੀਂ ਤਾਂ ਇੱਕ ਦਿਨ ਪਹਿਲਾਂ ਹੀ ਕਿਉਂ ਅੱਜ ਹੀ ਨੈੱਟ ਕਿਉਂ ਰਾਤ ਹੀ ਨੈੱਟ ਕਿਉਂ ਬੰਦ ਕਰਨ ਆਇਆ ਹੁਣ ਇੱਕ ਪਾਸੇ ਐਲਾਨ ਆ ਵੀ 1 ਵਜੇ ਤੋਂ ਬਾਅਦ 'ਚ ਨੈੱਟ ਸਟਾਰਟ ਹੋ ਜੂਗਾ ਹੁਣ ਕੀ ਗੱਲ ਹੋ ਗਈ ਵੀ ਕਿਉਂ ਪਤਾ ਵੀ ਭੋਗ ਪੈ ਜੂਗਾ ਲੋਕ ਖਿੰਡ ਜਾਣਗੇ ਹੁਣ ਲੋਕ ਇਨਸਾਫ਼ ਦੀ ਮੰਗ ਕਰੀ ਜਾਂਦੇ ਆਹ ਹੁਣ ਚੱਲ ਕੇ ਆਇਆਗਾ ਸਿਰਫ ਤਾਂ ਆਇਆ ਗਾ ਇਹਦੇ ਅੰਦਰ ਦਿਲ ਦੇ ਵਿੱਚ ਸੀਗਾ ਵੀ ਮੈਂ ਆਪਦੇ ਭਰਾ ਦੇ ਭੋਗਤੇ ਜਾਵਾਂ ਇਹਦੇ ਦਿਲ ਦੇ ਵਿੱਚ ਸੀ ਵੀ ਮੈਂ ਆਪਦੇ ਭਰਾ ਦੇ ਭੋਗਤੇ ਜਾਵਾਂ ਮੇਰੇ ਨਾਲੇ ਦਫਾ 44 ਲੱਗੀ ਉੱਥੋਂ ਮੈਂ ਚੱਲ ਕੇ ਮੁਕਤਸਰ ਸਾਹਿਬ ਤੋਂ ਆਇਆਗਾ ਮੈਨੂੰ ਅੱਗ ਸੀ ਕਿ ਮੈਂ ਆਪਦੇ ਭਰਾ ਦੇ ਘਰੇ ਜਾਵਾਂ ਉਹਦੇ ਸ਼ਾਮਿਲ ਹੋਵਾਂ ਉਸੇ ਵਾਲਾ ਸੀਗਾ ਜੀ ਜਾਂ ਉਹਦਾ ਮਾਂ ਬਾਪ ਸੀਗਾ ਉਹ ਇਸ ਫੀਲਡ ਦੇ ਵਿੱਚੋਂ ਨਿਕਲੇ ਆ ਠੀਕ ਆ ਉਹਨਾਂ ਨੇ ਆਪਦੇ ਵੀ ਬਿਆਨ ਦਿੱਤਾ ਗਾ ਉਹ ਕਹਿੰਦੇ ਕਲਾਕਾਰ ਸਾਡੇ ਕੋਲ ਆਫ ਕੈਮਰਾ ਆਉਂਦੇ ਆ ਸਾਡੇ ਨਾਲ ਜਿਹਦੀ ਸਹਿਮਤੀ ਹੈਗੀ ਆ ਹੈਗੀ ਆ ਜਿਹੜੇ ਸਾਡੇ ਖਿਲਾਫ਼ ਆ ਜਿਹੜੀ ਸਾਡੀ ਨਿਗਾਹ ਦੇ ਵਿੱਚ ਹੈਗੇ ਆ ਉਹਨਾਂ ਦੇ ਬਿਆਨ ਵੀ ਦੇਵਾਂਗੇ ਉਹ ਕਹਿੰਦੇ ਅਸੀਂ ਖੁਲਾਸੇ ਵੀ ਕਰਾਂਗੇ ਦੇਖੋ ਇਹ ਚੀਜ਼ ਆ ਵੀ ਇਹ ਪਬਲਿਕ ਫਿਗਰ ਹੁੰਦੇ ਆ ਜੀ ਇਹ ਨਹੀਂ ਖੁੱਲ੍ਹ ਕੇ ਮੂਹਰੇ ਆ ਸਕਦੇ ਆਪਾਂ ਇਹਨਾਂ ਚੀਜ਼ਾਂ ਨੂੰ ਸਮਝਦੇ ਹਾਂ ਗੱਲ ਨੂੰ ਅਗਲਾ ਕਹਿੰਦਾ ਵੀ ਹੁਣ ਮੰਨ ਕੇ ਚੱਲੋ ਬੇਬੇ ਬਾਪੂ ਉਹ ਕਹਿੰਦੇ ਵੀ ਜੇ ਅਸੀਂ ਖੁੱਲ੍ਹ ਕੇ ਇਹਨਾਂ ਨੂੰ ਮੂਹਰੇ ਲਿਆਉਂਦੇ ਹਾਂ ਕੱਲ੍ਹ ਨੂੰ ਇਹਨਾਂ ਨਾਲ ਕੋਈ ਘਟਨਾ ਹੋ ਗਈ ਤਾਂ ਸਾਡੇ ਜੁੰਮੇ ਇਹ ਗੱਲ ਪੈਂਦੀ ਆ ਹਨਾ ਉਹੀ ਧਰਨੇ ਵਾਲੀ ਗੱਲ ਹੋ ਗਈ ਨਾ ਬੇਬੇ ਬਾਪੂ ਇਹ ਨਹੀਂ ਚਾਹੁੰਦੇ ਵੀ ਜੇ ਸਾਡੀ ਵਜ੍ਹਾ ਦੇ ਨਾਲ ਕਿਸੇ ਦਾ ਬੱਚਾ ਨੁਕਸਾਨਾ ਜਾਵੇ ਠੀਕ ਹੈ ਇਹ ਚੀਜ਼ਾਂ ਇਹ ਮੁੱਦਾ ਅਲੱਗ ਹੋ ਗਿਆ ਜੀ ਬੇਬੇ ਬਾਪੂ ਚਾਹੁੰਦੇ ਆ ਕਿ ਸਾਨੂੰ ਇਨਸਾਫ਼ ਮਿਲੇ ਸਾਡੇ ਬੱਚੇ ਨੂੰ ਇਨਸਾਫ਼ ਮਿਲੇ ਉਹ ਮਿਲੇਗਾ ਜਾਂ ਨਹੀਂ ਮੈਂ ਉਹੀ ਗੱਲ ਕਰਦੇ ਨੇ ਆਪਾਂ ਇੱਕ ਹੈਗੇ ਆਮ ਇਨਸਾਨ ਆਪਾਂ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ ਜਿਹੜੇ ਲੋਕ ਪਬਲਿਕ ਫਿਗਰ ਹੁੰਦੇ ਉਹ ਨਹੀਂ ਕਰ ਸਕਦੇ 100 ਗੱਲ ਦੀ ਇੱਕ ਗੱਲ ਇਹ ਆ ਵੀ ਆਪਾਂ ਐਵੇਂ ਲੇਕਿਨ ਸੋਸ਼ਲ ਮੀਡੀਆ ਤੇ ਸਟੋਰੀਜ਼ ਤਾਂ ਪਾਈਆਂ ਜਾਂਦੀਆਂ ਪਬਲਿਕ ਫਿਗਰਸ ਦੀ ਗੱਲ ਕਰਦਾ ਉਹਨਾਂ ਨੇ ਪਾਈਆਂ ਜੀ ਪਾਈਆਂ ਜੇ ਉਹ ਨਾ ਪਾਉਂਦੇ ਫਿਰ ਆਪਾਂ ਮੰਨ ਵੀ ਸਕਦੇ ਹਾਂ ਪਰ ਜੇ ਕਿਸੇ ਨੇ ਨਹੀਂ ਵੀ ਪਾਈ ਮੰਨ ਕੇ ਚੱਲੋ ਉਹਦੇ ਨਾਲ ਰਹਿੰਦੇ ਸੀ ਨਹੀਂ ਪਾਈ ਤਾਂ ਉਹਦੇ ਵਿੱਚ ਵੀ ਉਹਦੀ ਕੋਈ ਨਾ ਕੋਈ ਮਜਬੂਰੀ ਹੋ ਸਕਦੀ ਆ ਆਪਾਂ ਇਹ ਚੀਜ਼ 'ਤੇ ਆਪਾਂ ਹਲਕਾ ਨਾ ਲਈਏ ਇਸ ਚੀਜ਼ ਨੂੰ ਠੀਕ ਹੈ ਕਿ ਨਹੀਂ ਕਿਉਂਕਿ ਆਪਾਂ ਜੇ ਕੱਲ੍ਹ ਨੂੰ ਬੇਬੇ ਬਾਪੂ ਨੂੰ ਵੀ ਇਹਨਾਂ ਲੋਕਾਂ ਦੇ ਆਪਾਂ ਖਿਲਾਫ਼ ਕਰਦੇ ਹਾਂ ਤਾਂ ਅੱਧੇ ਲੋਕ ਜਿਹੜੇ ਉਹਨਾਂ ਦੇ ਫੈਨ ਫੋਲੋਇੰਗ ਆ ਜਾਂ ਉਹ ਵੀ ਟੁੱਟਣ ਦਾ ਡਰ ਹੈਗਾ ਗਾ ਤਾਂ ਇਹ ਗੱਲ ਕਰਦੇ ਲੇਕਿਨ ਇਸ ਟਾਈਮ ਫੈਨ ਫੋਲੋਇੰਗ ਜ਼ਿਆਦਾ ਜ਼ਰੂਰੀ ਹੈ ਕਿ ਇਨਸਾਫ਼ ਜ਼ਿਆਦਾ ਜ਼ਰੂਰੀ ਹੈ ਆਪ ਵੀ ਤਾਂ ਫੈਨ ਫੋਲੋਇੰਗ ਦੇ ਨਾਲ ਹੀ ਹੋਣਾ ਨਾ ਇਨਸਾਫ਼ ਤਾਂ ਹੁਣ ਮੰਨ ਕੇ ਚੱਲੋ ਮੈਂ ਵੀਰ ਦੀ ਗੱਲ ਵੀ ਟੋਕਣ ਲੱਗਿਆ ਹੈਗਾ ਅੱਜ ਆਪਾਂ ਫੈਨ ਫੋਲੋਇੰਗ ਨੂੰ ਛੱਡ ਕੇ ਆਪਾਂ ਨੂੰ ਇਨਸਾਫ਼ ਜ਼ਰੂਰੀ ਆ ਇਨਸਾਫ਼ ਵੀ ਤਾਂ ਵੀਰੇ ਹੁਣ ਜਿਹੜੇ ਮੰਨ ਕੇ ਚੱਲੋ ਫੈਨ ਤਾਂ ਫਿਰ ਕ੍ਰਿਮੀਨਲ
ਤਾਂ ਪਿਆਰ ਦਾ ਮਤਲਬ ਇਹੀ ਹੈ ਵੀ ਹਾਂ ਆਪਾਂ ਉਹਨੂੰ ਰਲ ਕੇ ਇਨਸਾਫ ਦਵਾਈਏ, ਨਾ ਕਿ ਆਪਾਂ ਕਿਸੇ ਕਨੀ ਇਨਸਾਫ ਹੁਣ ਬਲਕਾਰਨ ਖੀਲੇ ਨੇ ਤਾਂ ਦਵਾਉਣਾ ਨਹੀਂ, ਨਾ ਕਿਸੇ ਹੋਰ ਕਲਾਕਾਰ ਆਏ ਆ ਨਾ ਬੰਦਾ, ਇਹੀ ਬਹੁਤ ਵੱਡੀ ਗੱਲ ਆ। ਵੀਡੀਓ ਦੇ ਵਿੱਚ ਵੀ ਆਉਣਗੇ, ਬੋਲਣਾ ਨਾ ਬੋਲਣਾ ਉਹ ਬੰਦੇ ਦੀ ਆਪਦੀ ਪਰਸਨਲ ਸਪੀਚ ਹੋ ਸਕਦੀ ਆ, ਤਾਂ ਇਹ ਆਪਾਂ ਇਹ ਚੀਜ਼ ਨਹੀਂ ਕਹਿ ਸਕਦੇ ਵੀ ਜਾਂ ਮੇਰਾ ਗਾਣਾ ਨਹੀਂ ਲਿਆ ਉਹਨਾਂ ਨੇ।